ਇਹਨਾਂ ਨੂੰ ਦੁੱਖ ਨਾ ਦੇਵੀ। ਜਿਹਨੇ ਮਾਂ ਨੂੰ ਰਵਾਇਆ ਸੁਣੇ ਅਰਸ਼ ਹਲਾਇਆ ਦਿਲ ਪਿਓ ਦਾ ਦਿਖਾਇਆ ਉਹਨੇ ਸੁਖ ਨਹੀਂ ਪਾਇਆ। ਪੜ ਖੋਲ ਕੇ ਪੁਰਾਣ ਕਹਿੰਦਾ ਰੱਬ ਰਹਿਮਾਨ, ਪੜ ਖੋਲ ਕੇ ਪੁਰਾਣ ਕਹਿੰਦਾ ਰੱਬ ਰਹਿਮਾਨ, ਕਹਿ ਕੇ ਨਬੀ ਸੁਲਤਾਨ ਫਰਮਾਨ ਵੱਖਰਾ ਸ਼ਾਨ ਸਭ ਦੀ ਹੈ ਯਾਰੋ ਆਪੋ ਆਪਣੀ, ਪਰ ਮਾਪਿਆਂ ਦਾ ਸ਼ਾਨ ਵੱਖਰਾ। ਉੱਚੀ ਕਵਾ ਸੁਭਾਨ ਅੱਲਾਹ, ਚੱਲਿਆ ਮਾਂ ਬਾਪ ਦੀ ਤੇ ਬਹਾਰ ਹੀ ਵੱਖਰੀ। ਬੇਟਾ ਨੀਚੇ ਬੈਠ ਜਾਓ, ਮਾਂ ਬਾਪ ਨਾਲ ਤੇ ਘਰ ਵਸਦੇ ਨੇ, ਤੇ ਜੇ ਨਾ ਹੋਵੇ ਨਾ ਸਮਝੀ ਆਵੇ ਨਾ ਜ਼ਰਾ ਧਿਆਨ ਨਾਲ। ਅੱਲਾ ਜਾਣਦਾ ਵੀਰਾ ਧਿਆਨ ਕਰ, ਹਜ਼ਰਤ ਮੂਸਾ ਨਬੀ ਆਪਣੀ ਮਾਂ ਨੂੰ ਨੱਪ ਕੇ ਅੱਲਾ ਪਾਕ ਨਾ ਹਮ ਕਲਾਮ ਹੋਣ ਗਏ। ਅੱਲਾ ਪਾਕ ਫਰਮਾਉਂਦੇ ਨੇ ਮੂਸਾ ਅੱਜ ਸੋਚ ਕੇ ਬੋਲੀ, ਮੌਲਾ ਅੱਗੇ ਤੇ ਕਦੀ ਟੋਕਿਆ ਨਹੀਂ, ਅੱਗੇ ਤੇ ਕਦੀ ਰੋਕਿਆ ਨਹੀਂ। ਫਰਮਾਇਆ ਮੇਰੇ ਮੂਸਾ ਅੱਗੇ ਜਦੋਂ ਮੇਰੇ ਨਾਲ ਗੱਲਾਂ ਕਰਨਾ ਸਾਂ, ਤੇਰੀ ਬੁੱਢੀ ਜੀ ਮਾਂ ਅੱਜ ਝੋਲੀ ਚੁੱਕ ਕੇ ਦੁਆ ਕਰਦੀ ਸੀ, ਅੱਲਾ ਮੇਰੇ ਪੁੱਤਰ ਦੀ ਜ਼ਬਾਨ ਤੋਤਲੀ ਮੋਤਲੀ, ਜੇ ਕੋਈ ਐਸੀ ਗੱਲ ਨਿਕਲੇ ਤੇ ਮੇਰੇ ਚਿੱਟਿਆਂ ਦੀ ਲਾਜ ਰੱਖੀ, ਅੱਜ ਪਿੱਛੇ ਦੁਆ ਕਰਨ ਵਾਲੀ ਕੋਈ ਨਹੀਂ। ਮਰ ਜਾਣ ਜਿਨ੍ਹਾਂ ਦੀਆਂ ਮਾਵਾਂ ਉਹਨੂੰ ਦਿੰਦਾ ਕਬੂਲ ਦੁਆ। ਆਦਿ ਨੇ ਦਰਿਆ ਸੁੱਕ ਵੀ ਜਾਣ ਰਾਸ਼ਦ, ਦਰਿਆ ਸੁੱਕ ਵੀ ਜਾਣ ਤੇ ਰੇਤਾਂ ਚੋਂ ਨਵੀਂ ਨਹੀਂ ਮੁੱਕਦੀ। ਜਿਨ੍ਹਾਂ ਘਰਾਂ ਚੋਂ ਮਾਪੇ ਤੁਰ ਜਾਣ, ਉਹਨਾਂ ਕਮਰਿਆਂ ਚੋਂ ਘਰਾਂ ਚੋਂ ਰਾਮਤ ਨਹੀਂ ਜੇ ਮੁੱਕਦੀ। ਦੁਆ ਕਰਿਆ ਕਰ ਰੱਬਾ, ਮੇਰੇ ਬਾਬੇ ਦੀ ਮੰਜੀ ਮੇਰੇ ਬੂਹੇ ਤੋਂ ਉੱਠੇ, ਮੇਰੀ ਮਾਂ ਦੀ ਮੰਜੀ ਮੇਰੇ ਬੂਹੇ ਤੋਂ ਉੱਠੇ। ਮੇਰੇ ਵੀਰਾ ਸੁੰਦਰਾ ਧਿਆਨ ਨਾਲ, ਅੱਲਾ ਜਾਣਦਾ ਦਰਦ ਵਾਲਾ ਜੁਮਲਾ ਜੇ ਪੱਲੇ ਬਣ ਲਏ। ਮੇਰੇ ਵੀਰਾ ਅੱਲਾ ਪਾਕ ਦੇ ਨਬੀ ਮੂਸਾ, ਅੱਲਾ ਮੈਨੂੰ ਜੰਨਤ 'ਚ ਮੇਰਾ ਗਵਾਂਢੀ ਵਿਖਾ ਦੇ। ਅੱਲਾ ਫਰਮਾਉਂਦੇ ਨੇ ਮੂਸਾ ਉਹ ਕਸਾਈ ਫੱਟੇ 'ਤੇ ਗੋਸ਼ਤ ਵੇਚਦਾ ਹੈ, ਸੁਬਹ ਤੋਂ ਲੱਗ ਕੇ ਸ਼ਾਮ ਤੱਕ ਵੇਖ ਕੇ ਆਓ, ਚੰਗੀਆਂ ਚੰਗੀਆਂ ਬੋਟੀਆਂ ਲੈਦਾ ਕਰੀ ਜਾ ਰਿਹਾ ਹੈ। ਸ਼ਾਮ ਨੂੰ ਆਉਂਦੇ ਨੇ ਬੇਲੀਆ ਮੈਂ ਤੇਰੇ ਘਰ ਮਹਿਮਾਨ ਆਣਾ ਚਾਹੁੰਦਾ ਹੈ, ਕਹਿੰਦੇ ਜੀ ਬਿਸਮਿਲ੍ਲਾ ਚਲੀਏ। ਸਿੱਧਾ ਮਾਂ ਦੇ ਕਮਰੇ 'ਚ ਗਿਆ, ਚੁੱਲ੍ਹੇ 'ਚ ਅੱਗ ਬਾਲੀ, ਅਖਰੀ ਤਿਆਰ ਹੋਣ ਲੱਗ ਪਈ। ਵਕਫਿਜ਼ਲਾ ਹੁਮਾ ਜਨਾ ਜ਼ੁਲਮ ਮਿਨਰ ਰਹਿਮਾ, ਸ਼ਕਤ ਦੇ ਬਾਜ਼ੂ ਖਲਾਰ ਦਿੱਤੇ, ਮਾਂ ਦੀਆਂ ਮੁੱਠੀਆਂ ਭਰਨ ਲੱਗ ਪਿਆ। ਤੁਸੀਂ ਕਦੀ ਇਕੱਲਾ ਬਹਿ ਕੇ ਦੁੱਖੜੇ ਫੋਲ ਲਿਆ ਕਰ, ਕਦੀ ਆਉਂਦਾ ਜਾਂਦਾ ਮਾਂ ਬਾਪ ਦੇ ਪੈਰ ਦਬਾਇਆ ਕਰ, ਦਸ ਮਿੰਟ ਦਿਆ ਕਰ ਸੁਬਾਹ, ਦਸ ਮਿੰਟ ਸ਼ਾਮ ਦਿਆ ਕਰ, ਕਦੀ ਪੰਜ ਮਿੰਟ ਦਿਆ ਕਰ, ਕਦੀ ਤਿੰਨ ਮਿੰਟ ਦਿਆ ਕਰ, ਪੈਰ ਦਬਾਇਆ ਕਰ। ਉਹ ਮਾਂ ਨੂੰ ਦਵਾਈ ਨਾਲ ਇੰਨਾ ਸਕੂਨ ਨਹੀਂ ਉਹ ਮਿਲਣਾ ਜਿੰਨਾ ਤੇਰੇ ਪੰਜ ਮਿੰਟ ਕਦਮ ਦਬਾਉਣ ਨਾਲ ਸਕੂਨ ਮਿਲਣਾ ਹੀ, ਦਸ ਮਿੰਟ ਮਾਪਿਆਂ ਕੋਲ ਬਹਿਣ ਨਾਲ ਉਹਨਾਂ ਨੂੰ ਸਕੂਨ ਮਿਲਣਾ ਹੀ। ਲਾ ਜਾਣਦਾ ਯਖਣੀ ਤਿਆਰ ਹੋ ਗਈ, ਅਚਾਨਕ ਯਖਣੀ ਤਿਆਰ ਹੋ ਗਈ, ਮਾਂ ਦੇ ਮੂੰਹ 'ਚ ਚੂੜੀਆਂ ਕਰਕੇ ਪਾ ਰਿਹਾ ਹੈ, ਅਚਾਨਕ ਮਾਂ ਦੇ ਹੋਣ ਢਿੱਲੇ ਕੰਨ ਨੇੜੇ ਕਰਦਾ ਹੈ, ਠਾ ਠਾ ਕਰਕੇ ਹੱਸਣ ਲੱਗ ਪਿਆ। ਕਹਿੰਦੇ ਜੀ ਮਾਫ਼ ਕਰਨਾ, ਹੁਣ ਮੇਰੀ ਬੁੱਢੀ ਜੀ ਮਾਂ ਹੈ, ਮੈਂ ਉਹਦੀਆਂ ਰੋਜ਼ ਖਿਦਮਤਾਂ ਕਰਨਾ ਹੈ, ਤੁਹਾਡੀ ਖਿਦਮਤ ਨਹੀਂ ਕਰ ਸਕਿਆ। ਕਹਿੰਦੇ ਨੇ ਬੇਲੀਆ ਡਰ ਡੁਰ ਨਾ, ਪਰ ਇੱਕ ਗੱਲ ਕਰ, ਜਦੋਂ ਮਾਂ ਦੇ ਹੋਣ ਢਿੱਲੇ ਕੰਨ ਨੇੜੇ ਕੀਤਾ, ਠਾ ਠਾ ਕਰਕੇ ਹੱਸਿਆ ਕਿਉਂ? ਕਹਿੰਦੇ ਜੀ ਇਹ ਤੇ ਮੇਰੀ ਮਾਂ ਦਾ ਰੋਜ਼ ਦਾ ਮਾਮੂਲ, ਜਦੋਂ ਖਾਣਾ ਖਾ ਲੈਂਦੀ ਹੈ ਮੈਂ ਕੰਨ ਨੇੜੇ ਕਰਨਾ ਹੈ, ਵਿੱਚੋਂ ਨਿਮੀ ਨਿਮੀ ਆਵਾਜ਼ ਆਉਂਦੀ ਹੈ, ਰੱਬਾ ਮੇਰੇ ਪੁੱਤਰ ਨੂੰ ਮੂਸਾ ਨਬੀ ਦਾ ਗਵਾਨ ਦੇ ਦੇ, ਅੱਲਾ ਮੇਰੇ ਪੁੱਤਰ ਨੂੰ ਮੂਸਾ ਨਬੀ ਦਾ ਗਵਾਨ ਦੇ ਦੇ। ਮੈਂ ਉਹਨਾਂ ਨੇ ਕਮਲੀਏ ਮਾਏ, ਕਿੱਥੇ ਮੂਸਾ ਨਬੀ ਤੇ ਕਿੱਥੇ ਮੈਂ ਗੁਨਾਹਗਾਰ। ਹਜ਼ਰਤਾਂ ਦੇ ਬੇਲੀਆ ਮਾਂ ਦੀ ਦੁਆ ਨੂੰ ਕਮਲਾ ਨਾ ਕਹੀਂ, ਜੰਨਤ ਦੇ ਦੂਰ ਦੀ ਬਾਤ ਹੀ।